Hello students. Last time we were doing the general register organization. Into the previous video we shared about only the computer architecture, that is the brain of computer. Now we have we'll explain the things about general register organization. But before starting general register organization, ਅਸੀਂ ਕੁਝ ਚੀਜ਼ਾਂ ਦੇਖਾਂਗੇ ਜੋ ਕਿ CPU ਦੇ ਵਿੱਚ ਵਰਕਆਊਟ ਕਰਦੀਆਂ। How the CPU work out, or what are the various components that is available into the CPU. So the first component that is available into the CPU is the storage component. Storage component is what? ਜੋ ਚੀਜ਼ਾਂ ਨੂੰ store ਕਰਦਾ ਆ, okay, like registers are the component or flip flops. ਰਜਿਸਟਰਸ ਬੇਟਾ ਆਪਾਂ ਜੇ ਲੋਕਲ ਲੈਂਗੁਏਜ ਜਾਂ ਕਾਮਨ ਲੈਂਗੁਏਜ 'ਚ ਗੱਲ ਕਰੀਏ ਤੇ ਲਾਈਕ ਆਪਾਂ ਕਾਮਨ ਕਾਪੀ ਯੂਜ਼ ਕਰਦੇ ਹਾਂ, ਰਜਿਸਟਰ ਯੂਜ਼ ਕਰਦੇ ਹਾਂ ਕੁਛ ਨਾ ਕੁਛ ਕਰਨ ਵਾਸਤੇ, ਠੀਕ ਆ। ਅਤੇ ਕਿਉਂ ਯੂਜ਼ ਕਰਦੇ ਹਾਂ? ਕਿਉਂਕਿ ਉਹਦੇ ਵਿੱਚ ਆਪਣੇ ਨੋਟਸ ਜਾਂ ਆਪਣਾ ਜਿਹੜਾ ਵੀ ਡਾਟਾ ਹੁੰਦਾ ਆਪਾਂ ਸੇਵ ਕਰਕੇ ਰੱਖ ਲੈਂਦੇ ਹਾਂ। ਤਾਂ ਇਨ ਟੂ ਦ ਸੇਮ ਵੇ ਲਾਈਕ ਦ CPU ਹੈਜ਼ ਦ ਰਜਿਸਟਰਸ, ਓਕੇ। ਬੇਸਿਕਲੀ ਦ CPU ਹੈਜ਼ ਦ 7 ਰਜਿਸਟਰਸ, ਓਕੇ, ਜੋ ਕਿ ਆਪਾਂ ਡਿਟੇਲ ਦੇ ਵਿੱਚ ਹੁਣ ਪੜ੍ਹਾਂਗੇ ਜਦੋਂ ਆਪਾਂ ਜਨਰਲ ਰਜਿਸਟਰ ਆਰਗੇਨਾਈਜੇਸ਼ਨ ਦਾ ਟੌਪਿਕ ਕਲੀਅਰ ਕਰਾਂਗੇ। So like into the CPU there are 7 registers into which the complete data is stored into it, okay. Next component is the execution component. Execution component ਦਾ ਮਤਲਬ ਕੀ ਹੁੰਦਾ ਹੈ? ਜੋ ਚੀਜ਼ਾਂ ਨੂੰ ਐਗਜ਼ੀਕਿਊਟ ਕਰਦਾ ਹੈ। ਐਗਜ਼ੀਕਿਊਟ ਮੀਨਸ ਕਿ ਆਪਾਂ ਪਲੱਸ ਕਰਨਾ ਹੈ, ਮਾਈਨਸ ਕਰਨਾ ਹੈ, ਡਿਵਾਈਡ ਕਰਨਾ ਹੈ ਜਾਂ ਮਲਟੀਪਲੀਕੇਸ਼ਨ ਕਰਨਾ ਹੈ, ਕਿ ਅਰਥਮੈਟਿਕ ਜਾਂ ਫਿਰ ਲੌਜੀਕਲ operation ਆਪਾਂ perform ਕਰਨਾ ਹੈ, that will be done by the execution component, okay. Basically we can say that execution component ਨੂੰ ਕੀ ਕਹਿੰਦੇ ਆ? ALU, that is arithmetic logic unit. Arithmetic stands for plus minus divide multiplication, ਜੋ ਵੀ ਮੈਥਮੈਟੀਕਲ ਦੀ ਚੀਜ਼ਾਂ ਹੁੰਦੀਆਂ, okay. And if we talk about the logical things, so logical things are what, like ਜੋ ਵੀ questions yes ਜਾਂ no ਦੇ ਨਾਲ ਹੁੰਦੇ ਆ, or the questions with true or false, ਜਿਨ੍ਹਾਂ ਦਾ ਜਵਾਬ true ਜਾਂ false ਦੇ ਵਿੱਚ ਆਉਂਦਾ ਜਾਂ ਫਿਰ yes ਜਾਂ no ਦੇ ਵਿੱਚ ਆਉਂਦਾ, those things are considered to be as your logical units, okay. Next is our transfer component. What do you understand by transfer component? The word transfer means ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਜਾਣਾ। ਜਿਵੇਂ ਆਪਾਂ ਬਠਿੰਡਾ ਤੋਂ ਚੰਡੀਗੜ੍ਹ ਜਾਣਾ ਹੋਵੇ, ਠੀਕ ਹੈ ਨਾ, we used to take the bus, ਆਪਾਂ ਬੱਸ ਲੈਂਦੇ ਹਾਂ। ਤਾਂ into the same way ਜੋ ਐਗਜ਼ੀਕਿਊਸ਼ਨ ਕੰਪੋਨੈਂਟ ਨੇ ਪਰਫੋਰਮ ਕੀਤਾ, ਠੀਕ ਹੈ ਨਾ, ਉਹਨੂੰ ਰਜਿਸਟਰ ਦੇ ਵਿੱਚ ਵੀ ਤਾਂ ਭੇਜਣਾ ਹੈ, ਉਹਨੂੰ ਆਪਾਂ ਸਟੋਰ ਵੀ ਤਾਂ ਕਰਨਾ ਹੈਗਾ ਉਸ ਚੀਜ਼ ਨੂੰ। ਅਤੇ ਫॉर ਟਰਾਂਸਫਰਿੰਗ ਦ ਡਾਟਾ ਫਰੋਮ ਐਗਜ਼ੀਕਿਊਸ਼ਨ ਕੰਪੋਨੈਂਟ ਟੂ ਸਟੋਰੇਜ ਕੰਪੋਨੈਂਟ ਵੀ ਨੀਡ ਦ ਹੈਲਪ ਆਫ ਅ ਟਰਾਂਸਫਰ ਕੰਪੋਨੈਂਟ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬੱਸ। ਤਾਂ ਬੱਸ ਬੇਸਿਕਲੀ ਇਜ਼ ਯੂਜ਼ਡ ਟੂ ਟਰਾਂਸਫਰ ਦ ਡਾਟਾ ਫਰੋਮ ਦ ਐਗਜ਼ੀਕਿਊਸ਼ਨ ਕੰਪੋਨੈਂਟ ਟੂ ਦ ਸਟੋਰੇਜ ਕੰਪੋਨੈਂਟ, ਰਾਈਟ। ਨੈਕਸਟ ਇਜ਼ ਦ ਕੰਟਰੋਲ ਕੰਪੋਨੈਂਟ। ਨਾਓ ਵਟ ਡੂ ਯੂ ਅੰਡਰਸਟੈਂਡ ਬਾਈ ਦ ਕੰਟਰੋਲ ਕੰਪੋਨੈਂਟ? ਕੰਟਰੋਲ ਕੰਪੋਨੈਂਟ ਬੇਟਾ ਉਹ ਚੀਜ਼ ਹੁੰਦੀ ਆ ਜੋ ਕਿ ਸਾਰੀ ਚੀਜ਼ਾਂ ਨੂੰ, ਸਟੋਰੇਜ ਨੂੰ, ਐਗਜ਼ੀਕਿਊਸ਼ਨ ਨੂੰ ਅਤੇ ਟਰਾਂਸਫਰ ਨੂੰ ਕੰਟਰੋਲ ਕਰਦੀ ਆ। ਹਾਊ ਇਟ ਕੰਟਰੋਲਸ? ਐਗਜ਼ੀਕਿਊਸ਼ਨ ਵਾਸਤੇ ਸਪੋਜ਼ ਤੁਸੀਂ ਕਮਾਂਡ ਦਿੱਤੀ A+B ਦੀ, ਲਾਈਕ ਯੂ ਹੈਵ ਟੂ ਪਰਫੋਰਮ ਦ ਆਪਰੇਸ਼ਨ ਆਫ ਐਡ, ਓਕੇ। ਸੋ ਲਾਈਕ ਕੰਟਰੋਲ ਕੰਪੋਨੈਂਟ ਵਿਲ ਇੰਸਟਰਕਟ ਦ CPU ਦੈਟ ਯੂ ਹੈਵ ਟੂ ਗੋ ਫॉर ਦ ਐਡੀਸ਼ਨ, ਕਿ ਤੁਸੀਂ ਐਡੀਸ਼ਨ ਕਰਨੀ ਆ, ਓਕੇ। ਇਹ ਹੋ ਗਿਆ ਆਪਣਾ ਐਗਜ਼ੀਕਿਊਸ਼ਨ। ਟਰਾਂਸਫਰ ਕੰਪੋਨੈਂਟ ਦੇ ਵਿੱਚ ਕੀ ਆ? ਹੁਣ ਸਪੋਜ਼ ਆਪਾਂ ਬਠਿੰਡਾ ਤੋਂ ਚੰਡੀਗੜ੍ਹ ਜਾਣਾ, ਤਾਂ ਲਾਈਕ ਦੇਅਰ ਆਰ ਨੰਬਰ ਆਫ ਬੱਸਿਸ, ਦੇਅਰ ਆਰ ਗਵਰਨਮੈਂਟ ਬੱਸਿਸ ਵੀ ਹੈਗੀਆਂ ਨੇ, ਪ੍ਰਾਈਵੇਟ ਬੱਸਿਸ ਵੀ ਹੈਗੀਆਂ, ਓਕੇ। ਸੋ ਲਾਈਕ ਦ ਕੰਟਰੋਲ ਕੰਪੋਨੈਂਟ ਵਿਲ ਇੰਸਟਰਕਟ ਕਿ ਕਿਹੜੀ ਬੱਸ ਤੋਂ ਜਿਹੜਾ ਡਾਟਾ ਹੈਗਾ ਆ ਉਹ ਟਰਾਂਸਫਰ ਕੰਪੋਨੈਂਟ ਤੋਂ ਸਟੋਰੇਜ ਕੰਪੋਨੈਂਟ ਦੇ ਵਿੱਚ, ਐਗਜ਼ੀਕਿਊਸ਼ਨ ਕੰਪੋਨੈਂਟ ਤੋਂ ਸਟੋਰੇਜ ਕੰਪੋਨੈਂਟ ਦੇ ਵਿੱਚ ਜਾਊਗਾ। ਇਟ ਵਿਲ ਆਲ ਬੀ ਡਿਸਾਈਡਡ ਵਿਦ ਦ control component. So ultimately we can say that the control unit is basically taking care of this complete CPU, that is central processing unit, okay. As I mentioned you students ki we have registers, okay. Registers hunde apne ko, registers is what you can say that jive ek tarike da apna CPU a, there are 1 2 3 4 5 6 7, there are 7 registers available into our CPU, okay. These 7 registers have different segments, ਠੀਕ ਹੈ। ਜਿਵੇਂ ਕਿ ਤੁਸੀਂ ਲਾ ਕੇ ਚੱਲੋ ਕਿ ਇੱਕ ਰਜਿਸਟਰ ਤੁਹਾਡਾ ਕਾਪੀ ਹੈਗੀ ਆ, ਉਸ ਕਾਪੀ ਦੇ ਵਿੱਚ ਤੁਸੀਂ ਡਿਫਰੈਂਟ ਜਗ੍ਹਾ 'ਤੇ ਡਿਫਰੈਂਟ ਸਬਜੈਕਟਸ ਦੇ ਨੋਟਸ ਬਣਾਏ ਆ, ਠੀਕ ਹੈ ਨਾ। ਫਿਜ਼ਿਕਸ ਦੇ ਨੋਟਸ ਇੱਕ ਜਗ੍ਹਾ 'ਤੇ ਬਣਾਏ ਹੋਏ ਆ, ਇੱਕ ਜਗ੍ਹਾ 'ਤੇ ਕੈਮਿਸਟਰੀ ਦੇ ਨੋਟਸ ਬਣਾਏ ਆ, ਲਾਈਕ ਡਿਫਰੈਂਟ ਕੀਤਾ ਹੋਇਆ ਤੁਸੀਂ। ਐਂਡ ਯੂ ਯੂਜ਼ ਟੂ ਐਡ ਅ ਟੈਗ, ਤੁਸੀਂ ਟੈਗ ਐਡ ਕਰ ਦਿੰਦੇ ਹੋ। ਟੈਗ ਦੇ ਹੈਲਪ ਨਾਲ ਤੁਹਾਨੂੰ ਪਤਾ ਲੱਗਦਾ ਕਿ ਇਹ ਫਿਜ਼ਿਕਸ ਦਾ
फिजिक्स ਦੇ ਨੋਟਸ ਹੈਗੇ ਆ, ਇਹ ਕੈਮਿਸਟਰੀ ਦੇ ਨੋਟਸ ਹੈਗੇ ਆ। तो into the same way there are 7 registers which are available into our CPU. Okay, into the next video, dear students, we will learn what is general register organization. Today we have discussed only the introduction of the CPU, what exactly the CPU is, and what are the various components which are available into the CPU. The subject was computer architecture. Thank you.